हल्का सुजानपुर के गांव वसरूम वासियों ने आज सुबह रेत बजरी से भरी ट्रैक्टर ट्रॉलियों को रोककर रोष प्रदर्शन किया। प्रदर्शन कर रहे लोगों ने बताया कि जब पंजाब सरकार ने प्रदेश भर में माइनिंग पर रोक लगा रखी है तो फिर इलाके में अवैध ढंग से माइनिंग किस के इशारे पर की जा रही है, जिसके रोष स्वरूप आज बड़ी गिनती में इकट्ठे होकर इलाका वासियों ने पंजाब सरकार और जिला प्रशासन के खिलाफ रोष व्यक्त किया। मौके पर पहुंचे माइनिंग विभाग के अधिकारियों व सुजानपुर पुलिस ने मामले को लेकर बनती जांच करने की बात कही है। गौरतलब है कि पिछले कुछ दिनों पहले भी इलाका वासियों ने माइनिंग कर रहे वाहनों को रोककर कड़ा विरोध जताया था, मगर प्रशासन की लापरवाही के कारण माइनिंग माफिया फिर से सरगर्म हो चुका है और धड़ल्ले से इलाके में गैर कानूनी ढंग से माइनिंग की जा रही है। देखिए टुडे हेडलाइन संवाददाता अमित भगत की ग्राउंड रिपोर्ट। नमस्कार दोस्तों, मैं अमित भगत, तुसी देख रहे हो टुडे हेडलाइंस। इस वेले असीं मौजूद हाँ हल्का सुजानपुर ते पिंड बसरूप दे विच, जिथे कि पिंड वासियों वल्लों ट्रैक्टर ट्राली जिहड़े आ रेते बजरी दे इत्थे रोके गए। तो मैं तुहानूं पिछे इत्थे जिहड़ियां तस्वीरां तुहानूं दिखाउणा चाहवांगा कि टोटल जिहड़ियां 13 to 14 जिहड़ियां ट्रालियां इत्थे पिंड वासियों वल्लों जिहड़ी रोकी गई है, क्योंकि इन्हां दी आवाजाई तों जिहड़े आ पिंड वासी जिहड़े काफ़ी परेशान जिहड़े नज़र आ रहे सी। बीते कुछ दिन पहला भी इत्थे जिहड़े आ पिंड वासियों वल्लों जिहड़ी ट्रैक्टर ट्राली नूं रोक के इत्थे जिहड़ा प्रदर्शन किया गया सी, पर लेकिन फिर भी जिहड़ा आ अज एक बार फिर जिहड़ा इत्थे जिहड़ी ट्रैक्टर ट्राली जिहड़ी आवाज़ जिहड़ी आ शुरू हो गई सी, पर लेकिन अज पिंड वासियों वल्लों एक बार फिर जिहड़ा इत्थे ट्रैक्टर ट्राली नूं रोक के जिहड़ा इत्थे प्रदर्शन किया गया है। फिलहाल इत्थे पुलिस मुलाजम अते माइनिंग ऑफिसर भी इत्थे मौके दे उत्ते जिहड़े पहुँच चुके हैं, ते की कार्रवाई हुंदी है इहदे उत्ते इह देखना जिहड़ा बाकी होएगा। अमित भगत, टुडे हेडलाइंस, सुजानपुर। ਹਾਂਜੀ, ਮੈਂ ਮੰਗਤ ਸਿੰਘ ਫੌਜੀ ਹਾਂ ਅਤੇ ਅਸੀਂ ਜਦੋਂ ਦੇ ਇੱਥੇ ਆਏ, ਮੈਨੂੰ 18-19 ਸਾਲ ਹੋ ਗਏ ਆ ਇਹ ਸੜਕ ਚੱਲਦੀ ਨੂੰ। ਮੇਨ ਮਕਸਦ ਤਾਂ ਆ ਗੌਰਮੈਂਟ ਦਾ ਬਜਟ, ਜਿਹੜਾ ਪੰਚਾਇਤ ਦਾ ਬਜਟ ਆ ਉਹ 7 ਸਾਲ ਬਾਅਦ ਆਉਂਦਾ, ਇਹ 2 ਸਾਲ ਨਹੀਂ ਰੋਡ ਚੱਲਦਾ ਫਿਰ, ਅਤੇ ਮੰਤਰੀ ਸਾਹਿਬ ਪੈਸੇ ਨਹੀਂ ਦਿੰਦੇ ਵਾਰ ਵਾਰ। ਇਹ ਜਿਹੜਾ ਇਹ ਹਾਈਵੇ ਤਾਂ ਹੈ ਨਹੀਂ, ਹਾਈਵੇ ਦਾ ਜਿਹੜਾ ਮਟੀਰੀਅਲ ਲੱਗਾ ਸੁੰਦਰ ਚੱਕ ਪਾਇਆ, ਉੱਧਰੋਂ ਕਿਉਂ ਨਹੀਂ ਜਾਂਦੀਆਂ ਟਰਾਲੀਆਂ? ਮੈਨੂੰ ਇਹਦਾ ਇਹਦੀ ਗੱਲ ਜਵਾਬ ਦਿਓ। ਉਹ ਇੱਧਰੋਂ ਦੀ ਆਉਂਦੀਆਂ, ਇੱਧਰੋਂ ਦੀ ਇੱਧਰੋਂ ਕੀ ਆ, ਇੱਧਰੋਂ ਕੀ ਆ, ਇਹ ਬੰਦ ਹੋਣੀਆਂ ਚਾਹੀਦੀਆਂ ਵਾ। ਅਤੇ ਬਾਕੀ ਡਿਸਟਰਬ ਬਿਮਾਰੀ ਆ, ਇਹ ਬਿਮਾਰੀ ਆ। ਗੌਰਮੈਂਟ ਕਹਿੰਦੀ ਆ ਜੀ ਪ੍ਰਦੂਸ਼ਣ ਪ੍ਰਦੂਸ਼ਣ ਪ੍ਰਦੂਸ਼ਣ, ਤਾਂ ਅਸੀਂ ਘਰ ਵਿੱਚ ਗੌਰਮੈਂਟ ਫੈਲਾ ਰਹੀ ਆਪਣੇ ਖੁਦ। ਇਹ ਪ੍ਰਦੂਸ਼ਣ ਇਹਦਾ ਧੂੰਆਂ ਟਰੈਕਟਰਾਂ ਦਾ, ਮਿੱਟੀ ਘੱਟਾ, ਸਾਡੇ 2 ਡੈਥ ਹੋ ਚੁੱਕੀ ਆ ਲੋਕਾਂ ਦੀ ਟਰਾਲੀਆਂ ਦੀ ਜਿਹੜੀ ਆ ਸਾਈਡ ਵੱਜ ਕੇ। ਇੱਕ ਤਾਂ ਮਹਿੰਦਰ ਕਾਮਰੇਟ ਉਹ ਪਰਲੀ ਸਾਈਡ ਆ, ਇੱਕ ਮੁੰਡਾ ਹੋਰ ਸੀ ਜਿਸ ਰਸਤੇ ਤੋਂ। ਹਾਂਜੀ, ਇਹ ਟਰਾਲੀਆਂ ਵਾਲੇ ਜਵਾਬਦਾਰ ਆ ਅਤੇ ਪ੍ਰਸ਼ਾਸਨ ਜਵਾਬਦਾਰ, ਕਿਉਂਕਿ ਇਹਦਾ ਐਕਸ਼ਨ ਨਹੀਂ ਲੈਂਦੇ। ਜਿਹੜੀ 2018 ਤੋਂ ਕਾਰਵਾਈ ਹੋਣ ਲੱਗੀ ਸੀ ਵਾਇਆ DC, ਵੀ ਬੰਦ ਕਰੋ ਬੰਦ ਕਰੋ ਬੰਦ ਕਰੋ, ਉਹਦਾ ਸਬੂਤ ਉਹ ਬੋਰਡ ਆ, ਉਹ 2018 ਤੋਂ ਸਰਪੰਚ ਪੱਪੂ ਉਹਨੇ ਕੀਤੀ ਸੀ। ਉਹਦੇ ਬਾਅਦ ਬੰਦ ਰਿਹਾ ਸਾਲ ਭਰ, ਉਹਨੇ ਚਾਬੀਆਂ ਵੀ ਖੋਈਆਂ, ਸਭ ਕੁਛ ਕੀਤਾ, ਪਰ ਐਕਸ਼ਨ ਫਿਰ ਉਹੀ ਮਤਲਬ ਦਾਲ ਚੌਲ ਬਣ ਗਏ ਆ। ਮਤਲਬ ਕਹਿਣ ਦਾ ਹੁਣ ਐਕਸ਼ਨ ਰੈਡੀ ਫੋਰ ਐਕਸ਼ਨ, ਫੌਜ ਵਾਲਾ ਐਕਸ਼ਨ ਹੋਣਾ ਚਾਹੀਦਾ ਵਾ। ਅਤੇ ਇਹ ਮਤਲਬ ਢਿੱਲ ਢੱਲ ਹੁੰਦੀ ਤਾਂ ਫਿਰ ਅਸੀਂ ਚੀਫ ਮਿਨਿਸਟਰ ਦੇ ਨਾਲ ਮਿਲਾਂਗੇ ਅਤੇ ਹਾਈਵੇ ਵੀ ਜਾਮ ਕਰਾਂਗੇ।
मेरा नाम गोवर्धन दास पिंड बसरूप मेरी मिसेज सरपंच अमरजीत कुमारी गल इदा है भी असी ना पहला भी प्रशासन नू किया कई बार किया प्रशासन नू प्रशासन ने बंदे भी भेजे पर साडियां ना गड्डियां नहीं रुकियां इत्थे ट्रालियां भरियां पांच पांच सैकड़े माल जांदा कई बार हादसे भी होए साडे पिंड विच पर प्रशासन फिर भी इन वाल कोई ध्यान नहीं दे रहा साडे हाई स्कूल है इत्थे सीनियर हाई स्कूल है बच्चे बच्चों ताईं बहुत मुश्किल हो रही है फिर असीं इन्हां दा टाइम फिक्स किया पर ट्राली रोज़ 400-500 ट्राली रोज़ इतों की जाती है लोग बड़े परेशान सानू तो मैं तो राती सुते भी होना राती सुते भी लोग फोन मैनू करते पे देखो सरपंच साहब की हो रहा गल ये भाई शर्म आती है किन्नी बारी अं कट्ठे हुई है किन्नी बारी घटो घट अही किन्ने चिर हो गया सानू पर एक्शन नहीं अही मंत्री साहब नू मिले मंत्री साहब ने इतने प्रशासन ड्यूटी लगाई पर थोड़े चिर बाद फिर बंद करता फिर लोग बेचारे फिर परेशान हो पे इन ट्रालियां लोड जान रही पांच पांच सैकड़े माल सड़क साडा मेन मुद्दा यह भाई गड्डिया बंद होनी चाहिए इतने गड्डिया नहीं आनी चाहिए पिंड कोई भी गड्डी इदा दी नहीं लंघनी चाहिए ताकि कोई हादसा ना हो लोगों मिल के सारे यो कदम उठाया भाई इतने गड्डी नहीं निकलनी चाहिए ਅਸੀਂ ਮੈਂ ਪਹਿਲਾਂ ਵੀ ਨਾ ਅਸੀਂ ਇਹਦੇ ਬਾਰੇ ਮਾਈਨਿੰਗ ਵਾਲਿਆਂ ਨੂੰ ਵੀ ਮਤਲਬ ਪਾ ਕੇ ਮਾਈਨਿੰਗ ਵਾਲਿਆਂ ਨੂੰ ਵੀ ਦਿੱਤਾ ਡੀ ਸੀ ਸਾਹਿਬ ਨੂੰ ਵੀ ਦਿੱਤਾ ਫਿਰ ਡਾਇਰੈਕਟਰ ਨੂੰ ਵੀ ਦਿੱਤਾ ਪਰ ਇਹਦਾ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਪਰ ਅਸੀਂ ਜੇ ਨਹੀਂ ਸਰਕਾਰ ਇਹ ਗੱਲ ਮੰਨਦੀ ਅਸੀਂ ਧਰਨਾ ਵੀ ਦੇਵਾਂਗੇ ਪੂਰਾ ਪਿੰਡ ਮੇਰੇ ਨਾਲ ਚਲੇਗਾ ਜਾ ਕੇ ਅਸੀਂ ਧਰਨਾ ਦੇਵਾਂਗੇ ਪੰਜਾਬ ਸਰਕਾਰ ਨੂੰ ਹਿਲਾ ਕੇ ਦੱਸਾਂਗੇ ਇਹ ਸਾਡਾ ਮੇਨ ਮੁੱਦਾ ਹੈ ਵੀ ਟਰਾਲੀਆਂ ਇੱਥੋਂ ਨਹੀਂ ਲੰਘਣੀ ਚਾਹੀਦੀ ਹਾਂਜੀ ਕੀ ਨਾਂ ਜੀ ਤੁਹਾਡਾ ਤਾਰਾ ਸਿੰਘ ਕੀ ਗੱਲਬਾਤ ਹੋਈ ਹੈ ਤਾਰਾ ਸਿੰਘ ਮੇਰਾ ਨਾਂ ਜੀ ਮੈਂ ਸਵੇਰੇ ਗੁਰਦੁਆਰਾ ਸਾਹਿਬ ਤੋਂ ਆਇਆ 5:30 ਵਜੇ ਅਤੇ ਇਹ ਟਰਾਲੀਆਂ ਜਿਹੜੀਆਂ ਸੀ ਮੇਰੇ ਤੋਂ ਪਹਿਲਾਂ ਵੀ ਅਸੀਂ ਪਾਠ ਕਰ ਰਹੇ ਸੀ ਜਦੋਂ ਗੁਰਦੁਆਰਾ ਸਾਹਿਬ ਉਸ ਵੇਲੇ ਵੀ ਟਰਾਲੀਆਂ ਜਾ ਰਹੀਆਂ ਸੀ ਲੇਕਿਨ ਉਸ ਵੇਲੇ ਮੈਂ ਨਹੀਂ ਸੀ ਆ ਸਕਦਾ ਲੇਕਿਨ ਜਦੋਂ ਮੈਂ ਬਾਹਰ ਆਇਆ ਸਾਰੀ ਸਮਾਪਤੀ ਤੋਂ ਬਾਅਦ ਮੈਂ ਟਰਾਲੀਆਂ ਜਿਹੜੀਆਂ ਨੇ ਉਹ ਰੋਕੀਆਂ ਨੇ 5:30 ਤੋਂ ਬਾਅਦ ਹੀ ਇਸ ਵੇਲੇ ਘੱਟੋ ਘੱਟ ਵੀ 40-50 ਜਿਹੜੀਆਂ ਟਰਾਲੀਆਂ ਰੁਕੀਆਂ ਹਨ ਮੇਨ ਗੱਲ ਤਾਂ ਇਹ ਹੈ ਕਿ ਪੰਜਾਬ ਸਰਕਾਰ ਪੰਜਾਬ ਦੇ ਭਲੇ ਲਈ ਜਿਹੜਾ ਵੀ ਕੋਈ ਸਟੈਪ ਉਠਾਉਂਦੀ ਹੈ ਅਤੇ ਉਹ ਸਟੈਪ ਦੀ ਜਿਹੜੀ ਖਿਲਾਫਵਰਜ਼ੀ ਹੋ ਰਹੀ ਹੈ ਉਹ ਕਿਸ ਢੰਗ ਨਾਲ ਹੋ ਰਹੀ ਹੈ ਜੇ ਮਾਈਨਿੰਗ ਜਿਹੜੀ ਆ ਉਹ ਰੋਕੀ ਹੋਈ ਹੈ ਅਤੇ ਮਾਈਨਿੰਗ ਜਿਹੜੀ ਚੱਲ ਕਿਵੇਂ ਰਹੀ ਹੈ ਜੇ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਬਿਲਕੁਲ ਮੁਸਤੈਦ ਹਾਂ ਜੀ ਅਸੀਂ ਬਿਲਕੁਲ ਮਾਈਨਿੰਗ ਨਹੀਂ ਹੋਣ ਦਿੰਦੇ ਜਿਸ ਕਿਸੇ ਨੂੰ ਵੀ ਕੰਸਰਨਡ ਬੰਦੇ ਨੂੰ ਪੁੱਛ ਲਓ ਉਹ ਕਹਿੰਦੇ ਨਹੀਂ ਜੀ ਜੇ ਕਹੀਏ ਕਿ ਹੇਰਾਫੇਰੀ ਚੱਲ ਰਹੀ ਹੈ ਪੈਸਾ ਚੱਲ ਰਿਹਾ ਉਹ ਕਹਿੰਦੇ ਆ ਜੀ ਨਹੀਂ ਜੀ ਪਹਿਲੇ ਤੁਸੀਂ ਸੋਚ ਲਿਆ ਕਰੋ ਕਿਉਂ ਤੁਸੀਂ ਪਹਿਲੇ ਇਲਜ਼ਾਮ ਲਾਉਂਦੇ ਹੋ ਸਬੂਤ ਦਿਓ ਜੀ ਸਬੂਤ ਕਦੇ ਹੇਰਾਫੇਰੀਆਂ ਦੇ ਲੱਭਦੇ ਹੁੰਦੇ ਨੇ ਉਹ ਬਹੁਤ ਘੱਟ ਜਿਹੜੇ ਨਜ਼ਰ ਆਉਂਦੇ ਹੈਗੇ ਸਬੂਤ ਨਹੀਂ ਨਜ਼ਰ ਆਉਂਦੇ ਲੇਕਿਨ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ਸਬੂਤ ਮੰਗਦੇ ਨੇ ਉਹਨਾਂ ਨੂੰ ਇਹ ਪੁੱਛਿਆ ਜਾਵੇ ਕਿ ਇਹ ਚੱਲ ਕਿਵੇਂ ਰਿਹਾ ਫਿਰ ਜੇ ਪ੍ਰਸ਼ਾਸਨ ਇਹ ਕਹਿੰਦਾ ਹੈ ਕਿ ਨਹੀਂ ਹੇਰਾਫੇਰੀ ਨਹੀਂ ਚੱਲਦੀ ਕੋਈ ਪੈਸਾ ਨਹੀਂ ਚੱਲਦਾ ਇੱਥੇ ਕੋਈ ਪੈਸੇ ਦਾ ਲੈਣ ਦੇਣ ਨਹੀਂ ਹੋ ਰਿਹਾ ਅਤੇ ਫਿਰ ਹੈਰਾਨੀ ਦੀ ਗੱਲ ਹੈ ਜੇ ਪੈਸੇ ਦਾ ਲੈਣ ਦੇਣ ਨਹੀਂ ਹੋ ਰਿਹਾ ਤਾਂ ਉਹਨਾਂ ਦੀ ਨੱਕ ਦੇ ਹੇਠ ਜਿਹੜਾ ਆ ਇਹ ਕੰਮ ਜਿਹੜਾ ਆ ਲਗਾਤਾਰ ਜਾਂਦੀ ਪੰਜਾਬ ਸਰਕਾਰ ਚੱਲੀ ਹੋਈ ਹੈ ਮਾਫੀਆ ਬੰਦ ਕੀਤੇ ਮਾਈਨਿੰਗ ਜਿਹੜੀ ਬੰਦ ਕੀਤੀ ਦੀ ਹੈ ਇਹ ਫਿਰ ਚੱਲ ਕਿਵੇਂ ਰਿਹਾ ਇਹਦੇ ਪਿੱਛੇ ਕਿਹੜੀ ਤਾਕਤ ਹੈ ਅੱਜ ਅਸੀਂ ਪਿੰਡ ਵਾਸੀਆਂ ਨੇ ਏਕਤਾ ਕੀਤਾ ਹੈ ਇਹ ਬੇਸ਼ੱਕ ਸਾਨੂੰ ਵੀ ਫੋਨ ਬੜੇ ਆ ਰਹੇ ਨੇ ਧਮਕੀਆਂ ਵੀ ਆ ਰਹੀਆਂ ਨੇ ਸਿਫਾਰਸ਼ਾਂ ਵੀ ਆ ਰਹੀਆਂ ਨੇ ਇਹਦਾ ਮਤਲਬ ਕੀ ਆ ਕੁਛ ਨਾ ਕੁਛ ਤਾਂ ਹੈ ਨਾ ਇਹਦੇ ਪਿੱਛੇ ਮਤਲਬ ਕੀ ਆ ਤੋ ਇਹ ਜਿਹੜੀ ਸਾਡੇ ਪਿੰਡ ਦੇ ਜਿਹੜੇ ਨੇ ਸਾਡੀਆਂ ਗਲੀਆਂ ਤੋੜ ਛੁੱਟੀਆਂ ਨੇ ਸਾਡੀਆਂ ਜਿਹੜੀਆਂ ਪਾਈਪਾਂ ਜਿਹੜੀਆਂ ਨੇ ਪਾਣੀ ਦੀਆਂ ਪਾਈਪਾਂ ਜਿਹੜਾ ਪੀਣ ਵਾਲਾ ਪਾਣੀ ਆ ਉਹ ਜਿਹੜਾ ਆ ਉਹ ਪਾਈਪਾਂ ਤੋੜ ਛੱਡੀਆਂ ਨੇ ਅਸੀਂ ਗੰਦਾ ਪਾਣੀ ਜਿਹੜਾ ਪੀਣ 'ਤੇ ਮਜਬੂਰ ਹੋ ਰਹੇ ਹਾਂ ਇਸ ਵਾਸਤੇ ਇਹ ਜਿਹੜੀਆਂ ਟਰਾਲੀਆਂ ਇਹ ਮਾਈਨਿੰਗ ਮਾਫੀਆ ਜਿਹੜਾ ਆ ਇਹ ਤਾਂ ਨੱਥ ਪਾਈ ਜਾਣੀ ਚਾਹੀਦੀ ਹੈ ਅਤੇ ਜੇ ਨੱਥ ਨਹੀਂ ਪਾਈ ਜਾਂਦੀ ਤਾਂ ਫਿਰ ਜਿਹੜੀ ਆ ਉਹ ਸਰਕਾਰ ਨੂੰ ਜਿਹੜੀ ਆ ਉਹ ਦੇਖ ਲੈਣਾ ਚਾਹੀਦਾ ਸਰਕਾਰ ਆਪਣੇ ਆਪ ਕੀ ਕਰਦੀ ਹੈ ਕੀ ਨਹੀਂ ਬੇਨਤੀ ਕੀਤੀ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਡੀ ਸੀ ਸਾਹਿਬ ਦਾ ਹੁਕਮ ਤਾਂ ਚਲੋ ਥੱਲੇ ਆ ਬੜਾ ਵੱਡਾ ਹੁਕਮ ਹੈ ਸਾਡੇ ਵਾਸਤੇ ਪਰ ਪੰਜਾਬ ਸਰਕਾਰ ਦਾ ਹੁਕਮ ਹੈ ਕਿ ਮਾਈਨਿੰਗ ਜਿਹੜੀ ਬੰਦ ਹੋਣੀ ਚਾਹੀਦੀ ਹੈ ਫਿਰ ਵੀ ਚੱਲ ਰਹੀ ਹੈ ਤਾਂ ਉਹਦੇ ਪਿੱਛੇ ਜ਼ਿੰਮੇਵਾਰ ਕੌਣ ਹੈ ਇਹਦੇ ਪਿੱਛੇ ਜ਼ਿੰਮੇਵਾਰ ਗੁੱਸਾ ਨਾ ਤੁਸੀਂ ਵੀ ਕਰਿਓ ਇਹਦੇ ਪਾਸੇ ਮੀਡੀਆ ਵੀ ਜ਼ਿੰਮੇਵਾਰ ਹੈ ਮੀਡੀਆ ਵੀ ਜੇ ਇੱਕ ਅਧਾਰ ਤੁਸੀਂ 3-4 ਆਏ ਹੋ ਤਾਂ ਸ਼ਾਇਦ ਇਹ ਗੱਲ ਜਿਹੜੀ ਹੈ ਖਪਣ ਜਿਹੜੀ ਆ ਨਾ ਦਫਨਾਈ ਜਾਵੇ ਨਹੀਂ ਤਾਂ ਇੱਕ ਅੱਧਾ ਜਿਹੜਾ ਮੀਡੀਆ ਹੈ ਉਹ ਵੀ ਜਿਹੜਾ ਨਾ ਉਹ ਆਪਣੇ ਢੰਗ ਵਰਤ ਕੇ ਤਾਂ ਉਹ ਵੀ ਖਬਰ ਦਬਾ ਲੈਂਦਾ ਹੈਗਾ ਤੋ ਸਾਰਾ ਕੁਛ ਰਲ ਮਿਲ ਕੇ ਜਿਹੜਾ ਇਹ ਕੰਮ ਚੱਲ ਰਿਹਾ ਆ ਭਾਵੇਂ ਡੀ ਸੀ ਸਾਹਿਬ ਦਾ ਹੁਕਮ ਹੈ ਚਾਹੇ ਪੰਜਾਬ ਸਰਕਾਰ ਦਾ ਹੁਕਮ ਹੈ
ਇਹ ਚੱਲਦਾ ਪਿਆ ਹੈ ਤੇ ਚੱਲਣ ਪਿਛੇ ਕਾਰਨ ਟਰੈਕਟਰ ਜਿਹੜੇ ਨੇ ਉਹ ਸਾਰੇ ਪਾਸੇ ਜਿੱਥੋਂ ਮਰਦੀ ਹੈ ਇੱਥੇ ਜੇ ਐਂਡ ਕੇ ਸਾਡੇ ਰੇਤਾ ਸਾਹਿਬ ਜਿਹੜਾ ਉਹ ਸਸਤਾ ਮਿਲਦਾ ਹੈਗਾ ਇਸ ਵਾਸਤੇ ਇਹ ਇੱਥੋਂ ਜੇ ਐਂਡ ਕੇ ਦਾ ਜਿਹੜਾ ਰੇਤਾ ਜਾ ਰਿਹਾ ਹੈ ਇਹ ਤਾਂ ਪੰਜਾਬ ਵਿੱਚ ਜਾ ਰਿਹਾ ਹੈਗਾ ਤੇ ਟਰੈਕਟਰ ਜਿੱਥੋਂ ਮਰਜ਼ੀ ਆ ਜਾਣ ਇਹਨਾਂ ਕੋਲ ਕੋਈ ਬਿਲਕੁਲ ਕੋਈ ਬਿੱਲ ਨਹੀਂ ਅਸੀਂ ਇਨਕੁਆਰੀ ਕੀਤੀ ਆ ਬਿੱਲ ਛੱਡ ਕੇ ਇਹਨਾਂ ਕੋਲ ਆਰਸੀਆਂ ਨਹੀਂ ਹੈਗੀਆਂ ਪੁਲਿਸ ਮੌਕੇ ਤੇ ਆਈ ਹੈ ਪੁਲਿਸ ਆਪਣੀ ਕਾਰਵਾਈ ਕਰੀ ਹੈ ਅਸੀਂ ਉਹਨਾਂ ਦੀ ਕਾਰਵਾਈ ਨੂੰ ਦੇਖਾਂਗੇ ਕੀ ਕਾਰਵਾਈ ਕਰਦੀ ਹੈ ਉਹ ਤੇ ਰਿਜ਼ਲਟ ਦੱਸੇਗਾ ਅੱਜ ਤੋਂ ਬਾਅਦ ਜੇ ਇੱਥੋਂ ਸਾਡੀਆਂ ਟਰਾਲੀਆਂ ਇਹ ਜਿਹੜੀਆਂ ਟਰਾਲੀਆਂ ਜਾਣੀਆਂ ਬੰਦ ਹੁੰਦੀਆਂ ਨੇ ਕਿ ਜਾਂ ਨਹੀਂ ਫਿਰ ਅਸੀਂ ਮੰਨਾਂਗੇ ਕਿ ਪੁਲਿਸ ਵੀ ਇਮਾਨਦਾਰ ਹੈ ਅਗਰ ਬੰਦ ਹੋ ਗਈ ਅਗਰ ਜੇ ਨਹੀਂ ਬੰਦ ਹੁੰਦੀਆਂ ਅਗਰ ਨਹੀਂ ਬੰਦ ਹੁੰਦੀਆਂ ਅਸੀਂ ਅਗਰ ਨਹੀਂ ਬਿਲਕੁਲ ਅਸੀਂ ਸਾਹਮਣੇ ਗੱਲ ਕਹਾਂਗੇ ਵੀ ਜੇ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦ ਕਰਦੇ ਕਾਰਵਾਈ ਕਰਦੀ ਹੈ ਫਿਰ ਵੀ ਟਰਾਲੀਆਂ ਚੱਲਦੀਆਂ ਨੇ ਤੇ ਫਿਰ ਪੁਲਿਸ ਵਿੱਚ ਨਾਲ ਹੈ ਫਿਰ ਅਸੀਂ ਇਹ ਗੱਲ ਜਿਹੜੀ ਹੈ ਇਹ ਪੰਜਾਬ ਸਰਕਾਰ ਤੱਕ ਅਸੀਂ ਪਹੁੰਚਾਉਣੀ ਚਾਹੁੰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਜਿਹੜਾ ਹੈ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਹ ਪੂਰਾ ਪ੍ਰਸ਼ਾਸਨ ਜਿਹੜਾ ਆ ਉਹਦੇ ਵਿੱਚ ਦੇਖ ਰੇਖ ਕੀਤੀ ਜਾਵੇ ਇਹ ਕਿਸ ਤਰ੍ਹਾਂ ਮਾਈਨਿੰਗ ਜਿਹੜੀ ਚੱਲ ਰਹੀ ਹੈ ਠੀਕ ਹੈ ਕਿਹੜੇ ਪਿੰਡ ਪੈਂਦਾ ਆਪਣਾ ਪਿੰਡ ਮੇਰਾ ਬਸਰੂਪ ਗੱਲਬਾਤ ਜੀ ਸਾਡੇ ਇੱਥੇ ਕਮ ਸੇ ਕਮ ਬਹੁਤਾ ਨਹੀਂ ਤੇ ਡੇਢ ਦੋ ਮਹੀਨੇ ਤੋਂ ਸਾਡੇ ਜਿਹੜੀ ਹੈ ਇਲੀਗਲ ਮਾਈਨਿੰਗ ਨਾ ਉਹਦਾ ਕੰਮ ਚੱਲਦਾ ਪਿਆ ਜੇ ਐਂਡ ਕੇ ਦਾ ਮਾਲ ਇਲੀਗਲੀ ਇੱਥੋਂ ਟ੍ਰਾਂਸਫਰ ਹੁੰਦਾ ਪਿਆ ਪੰਜਾਬ ਨੂੰ ਅਤੇ ਉਹਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਅਸੀਂ ਪ੍ਰਸ਼ਾਸਨ ਨੂੰ ਵੀ ਕਿਹਾ ਅਸੀਂ ਆਪਣੇ ਥਾਣੇ ਵਿੱਚ ਵੀ ਕਿਹਾ ਜਾ ਕੇ ਠੀਕ ਹੈ ਜੀ ਅਤੇ ਉਹਦੇ 'ਤੇ ਬਸ ਸਾਨੂੰ ਦਿਲਾਸੇ ਦਿੱਤੇ ਜਾਂਦੇ ਨੇ ਲੇਕਿਨ ਉਹਦੇ 'ਤੇ ਕਾਰਵਾਈ ਕੋਈ ਨਹੀਂ ਹੁੰਦੀ ਉਸ ਵੇਲੇ ਜੀ ਅਸੀਂ ਫੋਨ ਕੀਤਾ ਸੀ SHO ਸਾਹਿਬ ਨੂੰ ਉਹ ਆਏ ਵੀ ਸੀ ਅਤੇ ਮੌਕੇ 'ਤੇ ਆ ਕੇ ਉਹਨਾਂ ਨੇ ਜਿਹੜੇ ਮੌਜੂਦਾ ਸੀਗੇ ਆਪਣੇ ਟਰੈਕਟਰਾਂ ਵਾਲੇ ਸੀਗੇ ਉਹਨਾਂ ਨੇ ਮਤਲਬ ਵਾਰਨਿੰਗ ਵੀ ਦਿੱਤੀ ਸੀ ਵੀ ਠੀਕ ਹੈ ਇਹ ਜਿਹੜੀ ਗਲੀ ਹੈ ਜਾਂ ਇਹ ਪਿੰਡ ਹੈ ਇੱਥੋਂ ਨਹੀਂ ਨਹੀਂ ਨਿਕਲਣੇ ਚਾਹੀਦੇ ਹੈ ਨਾ ਲੇਕਿਨ ਦੋ ਕੁ ਦਿਨ ਥੋੜ੍ਹਾ ਫਰਕ ਰਿਹਾ ਲੇਕਿਨ ਉਸ ਤੋਂ ਬਾਅਦ ਦੁਬਾਰਾ ਪਹਿਲਾਂ ਦੀ ਤਰ੍ਹਾਂ ਹੀ ਚਾਲੂ ਹੋ ਗਈਆਂ ਟਰਾਲੀਆਂ ਅੱਜ ਫਿਰ ਅਸੀਂ ਜਿੱਥੇ ਫੈਸਲਾ ਕੀਤਾ ਹੋਇਆ ਸੀ ਕਿ ਚਲੋ ਪਿੰਡ ਦੇ ਵਿੱਚੋਂ ਜਿਹੜੇ ਲੋਕਲ ਟਰੈਕਟਰ ਨੇ ਅਸੀਂ ਬਹਿ ਕੇ ਫੈਸਲਾ ਕੀਤਾ ਸੀ ਕਿ ਲੋਕਲ ਟਰੈਕਟਰਾਂ ਨੂੰ ਲੰਘਣ ਦਿੱਤਾ ਜਾਵੇ ਲੇਕਿਨ ਪਿੰਡ ਦੇ ਸਾਰੇ ਰਸਤੇ ਖੁੱਲ੍ਹੇ ਜਾਣ ਲੇਕਿਨ ਅੱਜ ਫਿਰ ਇੱਦਾਂ ਹੋਇਆ ਕਿ ਦੋ ਰਸਤੇ ਬੰਦ ਸੀਗੇ ਅਤੇ ਇੱਕ ਖੁੱਲ੍ਹਾ ਸੀ ਅਤੇ ਸਾਰੀ ਦੀ ਸਾਰੀ ਜਿੰਨੀ ਵੀ ਟ੍ਰੈਫਿਕ ਸੀ ਉਹ ਇੱਕ ਰਸਤੇ ਤੋਂ ਜਾਂਦੀ ਪਈ ਸੀ ਅਤੇ ਇਹ ਅਸੀਂ ਇਹ ਫੈਸਲਾ ਅਸੀਂ 3-4 ਵਾਰੀ ਕਰ ਚੁੱਕੇ ਹਾਂ ਲੇਕਿਨ ਇਹ ਸਾਡੇ ਨਾ ਜਿਹਨੂੰ ਕਹਿੰਦੇ ਕੰਮ ਨਹੀਂ ਕਰਦਾ ਪਿਆ ਦੇਖੋ ਦੇਖੀ ਲੋਕਲਾਂ ਵੱਲ ਦੇਖੋ ਦੇਖੀ ਪੂਰਾ ਦਾ ਪੂਰਾ ਸਾਡਾ ਇਲਾਕਾ ਹੀ ਉਹਨਾਂ ਦੇ ਪਿੱਛੇ ਆ ਜਾਂਦਾ ਅਤੇ ਬਹੁਤਾ ਨਹੀਂ ਤਾਂ 100-150 ਟਰਾਲੀ ਰੋਜ਼ ਦੀ ਆਰਾਮ ਨਾਲ ਨਿਕਲਦੀ ਹੈ ਅਤੇ ਉਹਦੇ ਨਾਲ ਸਾਡੇ ਬੱਚਿਆਂ ਨੂੰ ਵੀ ਡਿਸਟਰਬੈਂਸ ਹੁੰਦੀ ਪਈ ਹੈ ਬੱਚੇ ਪੜ੍ਹ ਨਹੀਂ ਪਾ ਰਹੇ ਹੈ ਲੋਕਾਂ ਨੂੰ ਰਾਤ ਨੂੰ ਨੀਂਦ ਆਪਣੇ ਸੌਣ ਵਿੱਚ ਵੀ ਪ੍ਰੋਬਲਮ ਆਉਂਦੀ ਪਈ ਹੈ ਅਤੇ ਅਸੀਂ ਹੁਣ ਅੱਜ ਫਿਰ ਪ੍ਰਸ਼ਾਸਨ ਨੂੰ ਬੁਲਾਇਆ DSP ਸਾਹਿਬ ਆਏ ਦੇ ਨੇ ਉਹਨਾਂ ਨੂੰ ਇਹੋ ਹੀ ਗੁਜ਼ਾਰਿਸ਼ ਕੀਤੀ ਗਈ ਹੈ ਕਿ ਇਹ ਜਿਹੜਾ ਇਲੀਗਲ ਆਪਣਾ ਟ੍ਰਾਂਸਫਰ ਹੋ ਰਹੀ ਹੈ ਨਾ J&K ਦਾ ਮਾਲ ਜੋ ਪੰਜਾਬ ਵਿੱਚ ਆਉਂਦਾ ਪਿਆ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਏ ਅਤੇ ਤਾਂ ਕਿ ਆਪਣੇ ਜਿਹੜੇ ਬੱਚੇ ਆ ਉਹ ਟਾਈਮ ਸਿਰ ਪੜ੍ਹ ਸਕਣ ਲੋਕਾਂ ਦੀ ਨੀਂਦ ਵੀ ਨਾ ਖਰਾਬ ਹੋਵੇ ਅਤੇ ਇਹ ਜਿਹੜਾ ਲਿੰਕ ਰੋਡ ਹੈ ਇਹ ਲਿੰਕ ਰੋਡ ਵੀ ਬਚੇ ਰਹਿਣ ਕਾਗਜ਼ ਪੱਤਰਾਂ ਤੋਂ ਜਿਵੇਂ ਤੁਸੀਂ ਦੱਸਿਆ ਉਹਨਾਂ ਨੇ ਬਿਨਾਂ ਕਾਗਜ਼ਾਂ ਤੋਂ ਕੀ ਅੱਗੇ ਕਾਰਵਾਈ ਹੋਏਗੀ ਇਸ ਦੇ ਉੱਪਰ ਜੋ ਵੀ ਕਾਗਜ਼ ਕਾਰਵਾਈ ਹੋਏਗੀ ਉਹ ਪੂਰੀ ਕੀਤੀ ਜਾਏਗੀ ਜੋ ਵੀ ਕਾਰਵਾਈ ਬਣਦੀ ਹੈ ਕਾਨੂੰਨ ਅਨੁਸਾਰ ਕੀਤੀ ਜਾਏਗੀ ਕਾਰਨ ਕੀ ਹੈ ਸਰ ਹਜੇ ਤੱਕ ਜਿੱਥੇ ਪੰਜਾਬ 4 ਰਸਤੇ ਰੋਜ਼ ਨਵੇਂ ਲੱਭ ਲੈਂਦੇ ਨੇ ਆਪਾਂ ਜਿਹੜੇ ਰਸਤੇ ਨੂੰ ਕਾਬੂ ਪਾਦੇ ਦੂਜਾ ਰਸਤਾ ਲੱਭ ਲੈਂਦੇ ਆਪਾਂ ਇਹਦਾ ਹੱਲ ਕਰ ਰਹੇ ਹਾਂ ਜਲਦੀ ਹੱਲ ਹੋ ਜਾਏਗਾ ਠੀਕ ਪਹਿਲਾਂ ਵੀ ਇਹਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਟਰੈਕਟਰ ਟਰਾਲੀਆਂ ਜਿਹੜੀਆਂ ਪਿੰਡ ਦੇ ਵਿੱਚੋਂ ਲੰਘਦੀਆਂ ਇਹਨਾਂ ਨੂੰ ਅੱਜ ਅਸੀਂ ਇਕੱਠੇ ਕੀਤਾ ਰੋਕ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਇਹਦੇ 'ਤੇ ਕਰ ਰਹੇ ਹਾਂ 13-14 ਟਰਾਲੀਆਂ ਹੈਗੀਆਂ ਸਾਹਿਬ J&K ਚੋਂ ਮਾਲ ਲੈ ਕੇ ਆਉਂਦੇ ਚੋਰੀ ਲੈ ਕੇ ਆਉਂਦੇ ਹਾਲੀ ਕੋਈ ਚੈੱਕ ਨਹੀਂ ਕੀਤੇ ਚੈੱਕ ਕਰ ਰਹੇ ਬੈਂਡਿੰਗ ਸਟਾਫ ਆ ਗਿਆ ਉਹਨਾਂ ਦੇ ਨਾਲ ਲੈ ਕੇ ਚੈੱਕ ਕਰਾਂਗੇ ਸਰਕਾਰਾਂ ਨੂੰ ਵੱਡੇ ਆਦੇਸ਼ ਆ ਵੀ ਨਜਾਇਜ਼ਮੈਨੀ ਜਿਹੜੀ ਆ ਬੰਦ ਕੀਤੀ ਜਾਵੇ ਪਰ ਫਿਰ ਵੀ ਜਿਹੜੀਆਂ ਇਹ ਟਰਾਲੀਆਂ ਹਜੇ ਤੱਕ ਕੀ ਪ੍ਰਸ਼ਾਸਨ ਦੀ ਨਾਕਾਮੀ ਹੈ ਮਾਈਨਿੰਗ ਵਿਭਾਗ ਇਹਨਾਂ ਦੇ ਕਾਗਜ਼ ਚੈੱਕ ਕਰ ਰਿਹਾ ਵੇਖ ਕੇ ਦੱਸ ਦੇਗਾ ਬਿਹਤਰ ਆਧੁਨਿਕ ਪਸੰਦ ਕੇ ਲਿਏ ਯਾਦ ਰੱਖੇ ਰਾਗੀ ਹੋਮ ਡੈਕੋਰ ਕੇਅਰ ਆਫ ਰਾਗੀ ਡਿਸਟ੍ਰੀਬਿਊਟਰਸ ਐਂਡ ਪ੍ਰੋਮੋਟਰਸ ਵਾਰਡ ਨੰਬਰ 11 ਨੀਅਰ ਨੋਬਲਟੀ ਮਾਲ Mamoon Road, Pathankot. Contact us on 954006113.